अस्सलाम वालेकुम जी, मैं तोड़ा अपना हूँ स्वाबाजी सेव हिस्टोरिकल प्लेसेस ऑफ पाकिस्तान, सेव गुरुद्वारास एंड टेंपल्स ऑफ पाकिस्तान, खालसा राज फुटस्टेप्स इन पाकिस्तान, पंजाबी कल्चर एंड हेरिटेज। खालसा राज फुटस्टेप्स नूं लैके मैं पहुंचा सी अज अपने एनसेस्टर्स विलेज दे विच, मेरे अपने नानकियां पिंडां दे कोल कोल जगह दे विच। मैं वैसे तो आया सी दरबार साहिब करतारपुर नूं हाईलाइट करन वास्ते, लेकिन कुछ हिस्ट्री दे फुटस्टेप्स ऐसे ने जिहड़े कि मिटाए नहीं जा सकते या जिन्हां नूं खत्म नहीं किया जा सकता। खोखरणा की हिस्टरी जिहड़ी है अगर चुकी जाए और इस खिते दे विच ईस्ट पंजाब के बिल्कुल नज़दीक मतलब मेरे पार अगर तुसी एरिया देखो तो गुरदासपुर का है, इस पास देखो सियालकोट है, और अगर मेरे लहिंदे वाले पास देखो तो नारोवाल है, और ईस्ट वाली साइड पर तुसी देखो शक अमरोह क्रॉस करके तो असी चले जाने जम्मू और एटलीस्ट असी पहुँच जाने कश्मीर। अमेजिंग सिंह खतरा तो बाद जसर इस एरिए का मरकज रहा है खोखरणा का, जिथे कि उन्होंने अट्ठ गोतं जड़िया सन खतरिया दियाँ वो बहुत स्ट्रोंग सन। मैं सारी जगह के उत्ते ढूंढदा आया वा, मैनू गुरद्वारा साहिब के फुटस्टैप्स नहीं सी मिल रहे। एक बारी फिर मैं पहुँचा वा उ छोटे गुरद्वारा साहिब के उत्ते जिदे मुतलक मैं थानू अक्सर दसदा रहना वा कि साढ़े इत्थे जिहड़ा गुरद्वारा साहिब ने उन्होंने बहुत स्टैप चेंज किए ने आर्कीटेक्चर के अंदर, आर्कीटेक्चर के अंदर जो फुटस्टैप्स चेंज किए ने वो स्टिल पाकिस्तान के अंदर जोड़े ने मौजूद ने, ईस्ट पंजाब के क्लब्स खत्म कर दिए गए हैं। आओ फिर एक बार मैं थानू उ सत जोतों की जगह दिखाव और उही दोबारा मैं गुंबद दिखावगा जेडे कि मैं एंशियंट गुरुद्वारे जड़े ने घट्टो घट्ट जड़े ने मेरे को 75 का रिकॉर्ड ऑलरेडी मौजूद है जेडे कि एंशियंट सन। उस तो इलावा अगर कुल मिला के देखे जाए तो 150 के करीब स्मॉल एंशियंट लेटर्स और सिंह सभा पहली पातशाही छेवीं पातशाही सारियां नूं लैके अगर तुसी टुरो तो इन्ने मेरे को उन्हां दा रिकॉर्ड मौजूद है, लेकिन खोखरणा दे विचों एटलीस्ट मैनू कोई चीज़ ऐसी लगी है कि जिहड़ी प्रेजेंटेबल है शायद कि खालसा पंथ नूं ही नहीं इस बारे पता होएगा, क्योंकि मैं अपने बचपन के अंदर मैं बार बार जिक्र कर रहा कि मैं इस बाज़ार दे जदों मैं गुजरदा सी अपनी वालदा दी बाजू पकड़ के, तो इस बाज़ार दे विच मैनू घरां नाल ज़्यादा मंदिर और मैनू धर्मशाला ज़्यादा नज़र आते सन। मंदिर मैं तीन एक्सप्लोर कर चुकिया तो हूँ मैं तुहानू दिखाना वा ਇਹ ਉਹ ਜਗ੍ਹਾ ਜਿਹੜਾ ਅਸਥਾਨ ਜਿਹਦੇ ਮੁਤਲਕ ਮੈਂ ਤੁਹਾਨੂੰ ਕਹਿੰਦਾ ਮੈਂ ਫੋਰ ਸਾਈਡਿਡ ਜਾਂ ਵਨ ਸਾਈਡਿਡ, ਅਗਰ ਇੱਕ ਇੰਟਰਸਟ ਡੋਰ ਹੈ ਤਾਂ ਉਹਦੇ ਨਾਲ ਸੱਤ ਜੋਤ ਜਗਾਉਣ ਵਾਸਤੇ ਜਗ੍ਹਾ ਮੌਜੂਦ ਹੈ, ਲੇਕਿਨ ਮੈਨੂੰ ਅਫਸੋਸ ਕਿ ਜਦੋਂ ਸੰਗਤ ਨਹੀਂ ਰਹੀ 70 ਈਅਰਸ ਹੋਣ ਵਾਲੇ ਨੇ ਪੰਜਾਬ ਦੀ ਵੰਡ ਨੂੰ, ਅਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਪਤਾ ਆਟੋਮੈਟਿਕਲੀ ਜਦੋਂ ਜਿੱਥੇ ਕੋਈ ਮੌਜੂਦ ਨਹੀਂ ਹੁੰਦਾ ਜੋ ਈਸਟ ਪੰਜਾਬ ਦੇ ਵਿੱਚ ਮੁਸਲਮਾਨਾਂ ਦੇ ਆਰਕੀਟੈਕਚਰ ਦੇ ਨਾਲ ਚੱਲ ਰਿਹਾ ਹੈ, ਮਸਜਿਦ ਦੇ ਨਾਲ ਚੱਲ ਰਿਹਾ ਹੈ ਜਾਂ ਦਰਬਾਰਾਂ ਨਾਲ ਚੱਲ ਰਿਹਾ, ਸੇਮ ਪੋਜੀਸ਼ਨ ਇਜ਼ ਹੇਅਰ। ਇੱਥੇ ਵੀ ਉਹੀ ਹਾਲ ਹੈ, ਕਿਤੇ ਮੱਝਾਂ ਬਣੀਆਂ ਹੋਈਆਂ, ਕਿਤੇ ਗਾਵਾਂ ਬਣੀਆਂ ਹੋਈਆਂ, ਔਰ ਕਿਤੇ ਬੱਕਰੀਆਂ ਬਣੀਆਂ, ਔਰ ਕਿਸੇ ਜਗ੍ਹਾ ਦੇ ਉੱਤੇ ਸਟੋਰ ਦੇ ਤੌਰ 'ਤੇ ਵੀ ਯੂਜ਼ ਕੀਤਾ ਜਾ ਰਿਹਾ। ਮੈਂ ਵਾਈਟ ਵਾਸ਼ ਨਹੀਂ ਕਰਾਂਗਾ ਕਿ ਮੈਂ ਆਪ ਮੁਸਲਿਮ ਹਾਂ ਅਤੇ ਮੈਂ ਆਪਣੀ ਕਮਿਊਨਿਟੀ ਨੂੰ ਵਾਈਟ ਵਾਸ਼ ਕਰਾਂਗਾ, ਜਿੱਥੇ ਮਿਸਟੇਕ ਜਿਹਦੀ ਹੈ ਉਸ ਚੀਜ਼ ਨੂੰ ਦੱਸਣਾ ਮੇਰਾ ਫਰਜ਼ ਹੈ। ਨਾਨਕ ਸ਼ਾਹੀ ਨੇ ਬਣਿਆ ਹੋਇਆ ਸ਼ਾਹਕਾਰ ਜਿਹਦੀ ਇੰਟਰਸਟ ਜਿਹੜੀ ਸੀ ਇਸ ਜਗ੍ਹਾ ਤੋਂ ਰੱਖੀ ਗਈ ਸੀ, ਔਰ ਇਹਦੇ ਅੰਦਰ ਤੁਸੀਂ ਦੇਖੋ ਉਹੀ ਸੱਤ ਅਸਥਾਨ ਜਿਹੜੇ ਨੇ ਮੌਜੂਦ ਨੇ, ਕਿਉਂਕਿ ਅਗਰ ਇਹ ਕੋਈ ਟੈਂਪਲ ਹੋਵੇ, ਅਗਰ ਇਹ ਕੋਈ ਮੰਦਿਰ ਹੋਵੇ ਤਾਂ ਇਹਦੇ ਅੰਦਰ ਤਿੰਨ ਮੂਰਤੀ ਅਸਥਾਨ ਤੋਂ ਜ਼ਿਆਦਾ ਨਹੀਂ ਹੋ ਸਕਦਾ, ਜਿਹੜਾ ਕਿ ਸਾਡੇ ਇੱਥੇ ਨੌਰਥ ਵੈਸਟ ਪੰਜਾਬ ਦੇ 'ਚ ਜਾਂ ਵੈਸਟ ਪੰਜਾਬ ਦੇ ਅੰਦਰ ਜਿਹੜਾ ਕੌਨਸੈਪਟ ਹੈ ਉਸ ਚੀਜ਼ ਨੂੰ ਅਗਰ ਤੁਸੀਂ ਦੇਖੋਗੇ ਤਾਂ ਤੁਸੀਂ ਇਸ ਚੀਜ਼ ਦੇ ਉੱਤੇ ਪਹੁੰਚੋਗੇ ਜਿਹੜੀ ਗੱਲ ਮੈਂ ਕਹਿ ਰਿਹਾ ਵਾਂ। ਔਰ ਮਜ਼ੇਦਾਰੀ ਦੀ ਗੱਲ ਹੈ ਕਿ ਇਹ ਅਸਥਾਨ ਐਂਸ਼ੰਟ ਮੈਂ ਕਿਉਂ ਕਹਿ ਰਿਹਾ ਵਾਂ, ਇਹ ਤੁਸੀਂ ਦੇਖੋ ਕਿ ਇਹ ਇੱਟ ਵਿੱਚ ਨਾਨਕ ਸ਼ਾਹੀ ਦੇ ਨਾਲ ਨਾਲ ਜਿਹੜੀ ਹੈ ਮੁਗਲਈ ਇੱਟ ਦਾ ਇਸਤੇਮਾਲ ਨਾਲ ਨਾਲ ਹੋਇਆ ਹੋਇਆ ਹੈ। ਇਹ ਦੇਖੋ ਇਹ ਮੁਗਲਈ ਲੱਗੀ ਹੋਈ ਹੈ ਔਰ ਇਹ ਉੱਪਰ ਵਾਲਾ ਹਿੱਸਾ ਜਿਹੜਾ ਸਾਰਾ ਉਹ ਨਾਨਕ ਸ਼ਾਹੀ ਦੇ ਨਾਲ ਬਣਿਆ ਹੋਇਆ ਹੈ, ਅਤੇ ਉੱਤੇ ਤੁਸੀਂ ਦੇਖੋ ਗੁੰਬਦ ਦਾ ਸਟਾਈਲ ਜਿਹੜਾ ਐਂਸ਼ੰਟ ਗੁਰਦੁਆਰਾ ਸਾਹਿਬ ਵਾਲਾ ਹੀ ਹੈ ਜਿਹੜਾ ਕਿ ਆਲਰੇਡੀ ਪਹਿਲੇ ਤੋਂ ਯੂਜ਼ ਹੁੰਦਾ ਸੀ। ਔਰ ਮੈਂ ਪੂਰੇ ਹਮੇ ਦਾਅਵੇ ਦੇ ਨਾਲ ਕਹਿ ਰਿਹਾ ਵਾਂ ਕਿ ਇਹ ਤੁਸੀਂ ਬਿਲਡਿੰਗ ਅਗਰ ਤੁਸੀਂ ਦੇਖੋਗੇ ਤਾਂ ਤੁਸੀਂ ਖੁਦ ਕਹੋਗੇ। ਸੇਮ ਅਗਰ ਡੇਰਾ ਇਸਮਾਇਲ ਖਾਨ ਦੇ ਵਿੱਚ ਤੁਸੀਂ ਚਲੇ ਜਾਂਦੇ ਹੋ, ਕਾਲੀ ਦੇਵੀ ਦਾ ਸਥਾਨ ਹੈ, ਉਹਦੇ ਨਾਲ ਵੀ ਇਸੇ ਤਰ੍ਹਾਂ ਦਾ ਡੂਮ ਪੂਰਾ ਬਣਿਆ ਹੋਇਆ, ਗੁੰਬਦ ਬਣਿਆ ਹੋਇਆ,
ਔਰ ਉਹਦੇ ਅੰਦਰ ਸੱਤ ਜਗ੍ਹਾ ਦੇ ਉੱਤੇ ਜੋਤ ਜਗਾਉਣ ਵਾਸਤੇ ਜਗ੍ਹਾ ਮੌਜੂਦ ਹੈ। ਮੇਰੇ ਇੱਕ ਵੀਰ ਜੀ ਜਿਹੜੇ ਗਰੁੱਪ ਨਾਲ ਜਿਨ੍ਹਾਂ ਦਾ ਤਿਲਕ ਹੈ ਉਹ ਉਹਨਾਂ ਦੇ ਪੁਰਖਾਂ ਦਾ ਸ਼ਹਿਰ ਜਿਹੜਾ ਸੀ ਉਹ ਸੀ ਜੱਸੜ। ਉਹ ਜੱਸੜ ਦੇ ਨਾਮੀ ਗ੍ਰਾਮੀ ਲੋਕ ਸਨ। ਅੱਜ ਤੱਕ ਉਹਨਾਂ ਦੇ ਨਾਮ ਦੇ ਨਾਲ ਹਲੇ ਤੱਕ ਜੱਸੜ ਲੱਗਿਆ ਹੋਇਆ। ਆਰਕੀਟੈਕਚਰ ਨੂੰ ਗੌਰ ਨਾਲ ਦੇਖਿਆ ਜਾਏ, ਉਸ ਤੋਂ ਬਾਅਦ ਫੈਸਲਾ ਕੀਤਾ ਜਾਏਗਾ, ਕਿਉਂਕਿ ਬਹੁਤ ਜ਼ਿਆਦਾ ਸਾਰੇ ਗੂਗਲ ਬਾਬੇ ਮੌਜੂਦ ਨੇ, ਬਿਨਾਂ ਪੜ੍ਹੇ ਹੋਏ, ਬਿਨਾਂ ਪ੍ਰਾਇਮਰੀ ਸੋਰਸ ਦੇ, ਬਿਨਾਂ ਸੈਕੰਡਰੀ ਸੋਰਸਿਸ ਦੇ ਉਸ ਕਿਸੇ ਵੀ ਚੀਜ਼ ਨੂੰ ਮੰਦਰ ਡਿਕਲੇਅਰ ਕਰ ਦੇਣਾ ਜਾਂ ਉਹਨੂੰ ਕੁਛ ਹੋਰ ਡਿਕਲੇਅਰ ਕਰ ਦੇਣਾ, ਇਹ ਅੱਛੀ ਚੀਜ਼ ਨਹੀਂ ਹੈ। ਮੈਂ ਹਾਂ ਤੁਹਾਡਾ ਆਪਣਾ ਹੋਸਟ ਬਾਬਾ ਜੀ, ਔਰ ਤੁਸੀਂ ਦੇਖ ਰਹੇ ਹੋ ਖਾਲਸਾ ਰਾਜ ਫੁੱਟਸਟੈਪਸ ਇਨ ਪਾਕਿਸਤਾਨ। ਔਰ ਖਾਲਸਾ ਰਾਜ ਫੁੱਟਸਟੈਪ ਨੂੰ ਲੈ ਕੇ ਅੱਜ ਮੈਂ ਪਾਕਿਸਤਾਨ ਹੈਰੀਟੇਜ ਕਲੱਬ ਦੀ ਟੀਮ ਨੂੰ ਲੈ ਕੇ ਪਹੁੰਚਿਆ ਸੀ ਜੱਸੜ। ਥੋੜ੍ਹੀ ਜਿੰਨੀ ਫਿਰ ਤੋਂ ਦੁਬਾਰਾ ਤੋਂ ਮੈਂ ਰਿਪੀਟ ਕਰਦਾ ਜਾਵਾਂ ਜੱਸੜ ਦੀ ਹਿਸਟਰੀ ਬਾਰੇ। ਖੁਖਰੈਣਾ ਦੀਆਂ ਅੱਠ ਗੋਤਾਂ ਜਿਹੜੀਆਂ ਸਨ ਖੱਤਰੀਆਂ ਦੀਆਂ, ਉਹ ਇੱਥੇ ਆਬਾਦ ਸਨ। ਸੈਕਿੰਡ ਲਾਰਜੈਸਟ ਟਾਊਨ ਆਫ ਦੀ ਸਿਆਲਕੋਟ ਡਿਸਟ੍ਰਿਕਟ ਔਰ ਗੁਰਦਾਸਪੁਰ ਦੀ ਜਿਹੜੀ ਹੈ ਨੌਰਥ ਵਾਲੀ ਪੱਟੀ ਦੇ ਉੱਤੇ ਸੀ ਇਹ। ਕੌਲ ਰਾਏ ਸਾਹਿਬ, ਮੈਨੂੰ ਉਮੀਦ ਹੈ ਕਿ ਤੁਸੀਂ ਇਹ ਦੇਖੋਗੇ ਅਤੇ ਤੁਸੀਂ ਮੈਨੂੰ ਇਸ ਬਾਰੇ ਜ਼ਰੂਰ ਦੱਸੋਗੇ, ਕਿਉਂਕਿ ਤੁਹਾਡੇ ਪੇਰੈਂਟਸ ਜਦੋਂ ਇੱਥੋਂ ਮਾਈਗ੍ਰੇਟ ਕਰਨ ਲੱਗੇ ਸਨ ਅਤੇ ਇਹਨਾਂ ਜਗ੍ਹਾ ਤੋਂ ਹੁੰਦੇ ਹੋਏ ਹੀ ਜੱਸੜ ਦੇ ਸਟੇਸ਼ਨ ਤੋਂ ਬੈਠ ਕੇ ਗੁਰਦਾਸਪੁਰ ਵਾਲੇ ਟਰੈਕ 'ਤੇ ਗਏ ਸਨ। ਤਾਂ ਫਿਰ ਦੇਖਦੇ ਰਹੋ ਖਾਲਸਾ ਰਾਜ ਫੁੱਟਸਟੈਪਸ ਇਨ ਪਾਕਿਸਤਾਨ।